लो वीरे फिलहाल गड्डी हो चुकी है गर्म, झिंजर पा रहा पानी। क्यों झिंजर? हाँ मैनू रेडिएटर च कोई लीकेज लग रही है माड़ी मोटी। चलो क्यों झिंजर मारदा वाले पूरा उबर रहा पानी। भाई असि आ जगाड़ जा लवाया था हैगा सी यार, उथों एमसी लवा के सेट नहीं आया, पता नहीं की करी जांदा इहदा नहीं हिसाब आ रहा। वैसे करता यार ये सरकार भाने सिद्धू नाल गलती रही है, पर चलो कोई नहीं हुण की कर सकते हैं, इंडिया की डेमोक्रेसी। होर भाई तेरा की हाल है? तू अज पहुंचता नहीं हाई कोर्ट? बेचारी बलैरो का लास्ट डे इन मॉडिफिकेशन है, सो अज सारा दिन बलैरो ली। होर ग्रिल देखो एक्सीडेंट हो गया सी, ग्रिल देखो तेरे यारां ने लाई। अज तां सोचा सी वीरे हाईवे हाईवे जावांगे, पर यह हाईवे ते अद्ध तों वध कंस्ट्रक्शन चल रही। हाँ जी गुड मॉर्निंग जी, वेलकम बैक टू न्यू ब्लॉग। पिछे टायर देख सकते हो तुसीं, आपां लद रखे ने। अज आपां गड्डी सारी डिसमेटल, सारी तां नहीं करनी, नीवी कर देनी आ ते छोटे टायर पा लेने आ, क्योंकि अपनी जिहड़े पिछले आ मैक्सिस दे टायर सी इन्हां दी अपनी डील हो गई सी किसे बंदे नाल, फिर आपां करनी हुई आ महीने क तक दा सेल गड्डी, सो फिर डील हो गई सी, हुण उह बाई नूं टायर दे आउणे अज ते आपां अपने वाली कर लैणी अज छोटे टायरां च। पहला घरों ब्लॉग स्टार्ट करना भुल गया सी। एक्चुअली यार अज ना भाने सिंधू दे धरने करके संगरूर पुलिस खड़ी है बहुत, ता करके सी सेफेस्ट रूट देख रहे सी भी केड़ा हो सकता गा सानू लहरे जाने लई। हुण फिलहाल जा रहे हां मैं लहरे, झिंजर मैनू मिलूगा अगे धूरी, ते उत्थों फिर असी टायर कढ़वा के इहदे अगे उह बाई नूं दे आवांगे। तुहानूं दिखाउणे आ किहड़े वीरे ने दित्ते आ, हरियाणे दा मुंडा गा उहनूं दित्ते आ। वैसे तां यार अर्श नूं ही देण लग्गिया सी मैं, फिर मैं क्या अर्श को थार है, अर्श की करूगा चार टायरां दा, फिर बाद चो तुहानूं पता बेचण बुचण वेले दिक्कत आउंदी है। बाकी अज वैदर बड़ा घैंट होया गा, धुप निकली हुई है पूरी, पर आपां जैकटां जुकटां फिर भी पा के आए क्योंकि ठंड बहुत है। चलो कोई नहीं अगे की गलबात तुहानूं सुनाउणे आ रस्ते च। बाकी जिहड़े भाई चैनल ते नवें आ, चैनल नूं सबसक्राइब कर दो, लाइक कर दो ते शेयर कर दो। बाकी कमेंट करके जरूर दस दया करो ब्लॉग किदां दे लग रहे आ, ऐदा ही कंटिन्यू रखांगे फिर उस हिसाब का कॉन्टेंट जिदा का ऑडियंस नूं पसंद आऊगा। वैसे करता यार ये सरकार भाने सिद्धू नाल गलती रही है, पर चलो कोई नहीं हुण की कर सकते हैं, इंडिया की डेमोक्रेसी बारे आपां नूं नॉलेज है ही है माड़ी मोटी, तो चलो कोई ना अगे का देखते हैं की रिपोर्ट आ। झिंजर फिलहाल पहुंचने वाला गा धूरी, उन्होंने जाके धूरी कर दा मैं पिक। लो जी फिलहाल आप कर रहे हैं झिंजर का वेट, वो आ रहा महाराज ना महाराज के पिंड को खड़ा सी मैं। बाकी वैदर तुसी देख सकते हो कितना घेंट हो रहा, हल्की हल्की धुप आ रही है, ता करके फोटो भी अज सोहनिया आउणगियां। बाकी देखते हैं अगे चलते हैं, मैनू लगता नहीं फोटो का सारा दिन टाइम लगू जिहड़े हिसाब नाल असीं लेट हो रहे हैं, क्योंकि 9:30 सानू इत्थे हो चुके ने, पुलिस वाली खड़ी आ यार, इस करके थोड़ा पिंडा मिजदी देख आपां एवीं इन्नी तक नहीं पाउंदे हैगे वी शरेआम काले शीशे लै के असीं नाके चों लंघ जाँगे, इन्नी तक नहीं असीं पा सकते क्योंकि अलाउड है नहीं। ते बाकी थोड़ा जिहा वो टॉपिक भी सीरीयस आ ना भाने सिद्धू वाला, तां करके सख्ताई थोड़ी ज़्यादा हो रही आ, ते हुण आपां कर रहे आ वेट, बस वो आउंदे ने फिर चलदे आ अगे। लो जी फिलहाल मुंडे आ चुके ने। होर भाई की हाल है? तू तेजी नाल पटियाले किधर फिरदा सी? पता नहीं वो नॉन भरोसेमंद बंदे नाल पटियाले फिरदा सी इंसान, ठीक है मान सकते हैं। होर भाई तेरा की हाल है? तू अज पहुंचता नहीं हाईकोर्ट? अज आ बई दी फिर तरीक सी, फिर इत्थी तुरे फिरदा है, इहनूं गल नहीं बात नहीं है, तां केस जज ने साइड ते कढ के मारना है। लो जी फिलहाल झिंजर नूं लैके मैं निकल चुक्या, महाराज अगे अगे जा रहा इधर दी, हुण पिछों दी पिंडा पिंडा वी दी मलेरकोटले निकल जांगे, ते उह तों बाद अगे आपां जस्से नूं वी मिलना रस्ते, जस्से नूं मिल के फिर अगे लहरे, उह तों अगे टायर चेंज, फिर मोहाली फड़ा के आउणे आ, फिर मोहाली तों वापस आ के गड्डी पिक करनी है। सिंपल टायरां च बहुत कम है, सारा दिन फुल बिजी है, अज तां जमा नो कॉल्स नो वर्क, होर किसी काम ते ध्यान ही नहीं देना, सिर्फ गड्डी ते ध्यान देना। क्यों दिन झिंजरा? अज बेचारी बलैरो दा लास्ट डे इन मॉडिफिकेशन है, सो अज सारा दिन बलैरो लई, होर कोई काम नहीं करना। लै झिंजरा लास्ट डे ऑफ बलैरो बारे तू कुछ कहना चाहेंगा? मैं कहना भी हाँ गड्डी बहुत वधिया है, अपना जीदा नहीं करता, पर अपन नु लाइफ च अगे वधना चाहिदा, कुछ नवा करिए। हाँ ये भी गल सही है, लाइफ च अगे ता देखो वधना चाहिदा गा, कुछ नवा करदे आ, कोई नवी चीज सरप्राइज देवांगे थोनू। पर बलैरो बेचारी यार गड्डी ने साथ बहुत दिता, सीरियसली गड्डी नु इहनू मैं प्यार बहुत करदा, पर यार की करिए देख मिडल क्लास बंदे
ਸੋ ਦੋ ਗੱਡੀਆਂ ਇਦਾਂ ਅਫੋਰਡ ਨਹੀਂ ਕਰ ਸਕਦਾ ਮੈਂ। ਬਲੈਰੋ ਨੂੰ ਸੈੱਲ ਕਰਕੇ ਆਪਾਂ ਇੱਕ ਕਰਾਂਗੇ ਘੈਂਟ ਜਿਹਾ ਪ੍ਰੋਜੈਕਟ ਤਿਆਰ। ਇਦੂ ਬਾਅਦ ਬਲੈਰੋ ਦੇ ਸੈੱਲ ਤੀ ਇਹ ਬਲੈਰੋ ਵੇਚ ਦੇਣੀ ਆ, ਨਵੇਂ ਸੈੱਲ ਲੈ ਕੇ ਉਹ ਤੇ ਇੱਕ ਪ੍ਰੋਜੈਕਟ ਤਿਆਰ ਕਰਾਂਗੇ ਆਪਾਂ ਆਪਦਾ ਪਰਸਨਲ। ਤੇ ਇੱਕ ਵਧੀਆ ਜੀ ਹੋਰ ਗੱਡੀ ਤੁਹਾਡੇ ਅੱਗੇ ਲੈ ਕੇ ਆ ਰਹੇ ਹਾਂ। ਲਓ ਵੀਰੇ ਫਿਲਹਾਲ ਪਹੁੰਚ ਚੁੱਕਿਆ ਮਲੇਰਕੋਟਲੇ ਤੇ ਸਾਡੀ ਫੇਵਰੇਟ ਚੀਜ਼ ਸਾਡੇ ਅੱਗੇ ਆ ਜਾਮ। ਤੇ ਹੁਣ ਆਪਾਂ ਇੱਥੇ ਮਿਲਦੇ ਹਾਂ ਜੱਸੇ ਨੂੰ, ਫਿਰ ਚੱਲਦੇ ਹਾਂ ਸੋਹਲ ਮੋਟਰਸ, ਗੱਡੀ ਦੇ ਟਾਇਰ ਕਢਾਉਣੇ ਆ ਸਾਰੇ, ਉਦੋਂ ਬਾਅਦ ਥਾਰ 'ਚ ਲੋਡ ਕਰਕੇ ਇਹਨਾਂ ਨੂੰ ਮੋਹਾਲੀ ਲੈ ਕੇ ਚੱਲਦੇ ਹਾਂ। ਤੂੰ ਕੁਛ ਕਹਿਣਾ ਚਾਹੇਂਗਾ ਇਸ ਗੱਲਾਂ ਬਾਰੇ? ਫਿਰ ਉਦੋਂ ਬਾਅਦ ਹਾਈਕੋਰਟ ਜਾਣਾ, ਉਹ ਤਾਂ ਇਹਦਾ ਕੰਮ ਹੈ, ਉਹ ਆਪਦਾ ਆਪੀ ਸਮਝੇ ਇਹ ਆਪਣਾ ਕੰਮ ਟਾਇਰਾਂ ਦਾ। ਇਹਦੀ ਪਰਸਨਲ ਲਾਈਫ ਦੀ ਡਿਟੇਲ ਮੈਂ ਹੁਣ ਬਲੌਗ 'ਚ ਦੇ ਨਹੀਂ ਸਕਦਾ ਵੀ ਇਹਨੇ ਕਰਤੂਤ ਕੀ ਕੀਤੀ ਹੋਈ ਹੈ। ਲਓ ਜੀ ਫਿਲਹਾਲ ਆ ਗਏ ਸੀ ਮਲੇਰਕੋਟਲੇ ਤੇ ਆ ਜੱਸੇ ਹੁਣੀ ਆਏ ਸੀ ਮਿਲਣ ਆਪਾਂ ਨੂੰ। ਹੋਰ ਜੱਸੇ ਕੀ ਹਾਲ ਆ ਗੋਰੇ, ਕੀ ਹਾਲ ਆ ਤੇਰਾ? ਠੀਕ ਹੈ। ਰਸਤੇ 'ਚ ਇਹ ਬੰਦੇ ਨੂੰ ਆਪਾਂ ਥੋੜਾ ਜਿਹਾ ਕੈਸ਼ ਫੜਾਉਣਾ ਸੀ, ਗੂਗਲ ਪੇ ਕਰਾਉਣਾ। ਹੁਣ ਇੱਥੋਂ ਚੱਲਦੇ ਆ, ਤੂੰ ਬਾਅਦ ਆਪਾਂ ਲੈ ਰਹੇ ਝਿੰਜਰ ਆਪਣੇ ਨਾਲ ਚੱਲੂ ਕੇ ਬਸ ਚੜਦਾ ਓਏ। ਲਓ ਵੀਰੇ ਫਿਲਹਾਲ ਮੁੰਡੇ ਬਹੁਤ ਬਚਦੇ ਬਚਾਉਂਦੇ ਆ ਚੁੱਕੇ ਨੇ ਸੋਹਲ ਮੋਟਰਸ ਲਹਿਰਾ। ਹੁਣ ਅੱਗੇ ਦਾ ਦੇਖਦੇ ਆ ਕੀ ਪ੍ਰੋਸੈਸ ਹੈ। ਲਓ ਵੀਰੇ ਫਿਲਹਾਲ ਕਲੋਲ ਹੋ ਚੁੱਕੀ ਆ, ਆਹ ਗੱਡੀ ਦਾ ਖੋਲਿਆ ਹੋਇਆ ਸਟੇਅਰਿੰਗ। ਅਸੀਂ ਇਹ ਗੱਡੀ ਲੈ ਕੇ ਜਾਣੀ ਸੀ, ਟਾਇਰ ਰੱਖ ਕੇ ਅੱਜ ਮੋਹਾਲੀ ਦੇ ਕੇ ਆਉਣੇ ਸੀ, ਹੁਣ ਇਹਦਾ ਸਟੇਅਰਿੰਗ ਖੋਲਿਆ ਹੋਇਆ, ਦੇਖਦੇ ਆ ਕੀ ਬਣਦਾ। ਤੂੰ ਤਾਂ ਨਹੀਂ ਹਾਈਕੋਰਟ ਜਾਂਦਾ, ਤੇਰੀ ਤਾਂ ਅਗਲੀ ਤਰੀਕ ਪਊ, ਅੱਜ ਨਹੀਂ ਉਮੀਦ ਹੈਗੀ ਇਹ ਵਗ ਜੂ। ਲਓ ਜੀ ਫਿਲਹਾਲ ਆਹ ਛੋਟੇ ਟਾਇਰ ਪੈ ਚੁੱਕੇ ਨੇ, ਆਹ ਵੱਡੇ ਟਾਇਰ ਦੇਖੋ, ਆਹ ਟਾਇਰ ਦੇਖੋ, ਉਹ ਦੇਖ ਕੇ ਯਾਰ ਹਾਸੀ ਬਹੁਤ ਆ ਰਹੀ ਆ। ਮਿਸ ਕਰਾਂਗੇ ਇਹ ਬਲੈਰੋ ਨੂੰ ਸੀਰੀਅਸਲੀ। ਹੁਣ ਫਿਲਹਾਲ ਇਸ ਚੱਲੇ ਆਏ ਤੇ ਫੜਾ ਕੇ ਆਉਂਦੇ ਆ ਟਾਇਰ ਆਪਾਂ ਮੁੰਡੇ ਨੂੰ, ਦੇਖਦੇ ਆ ਹੁਣ ਕਿੰਨਾ ਕੁ ਟਾਈਮ ਲੱਗਦਾ ਇਹਦੇ ਟਾਇਰ ਚੇਂਜ ਕਰਨ 'ਚ, ਫਿਰ ਇੱਥੋਂ ਨਿਕਲਦੇ ਹਾਂ। ਲੈ ਵੀ ਚੰਜਰਾ ਲਾਸਟ ਦਿਨ ਆਫ ਬਲੈਰੋ ਕਿਵੇਂ ਲੱਗ ਰਹੀ ਹੈ? ਟਾਇਰਾਂ ਲਈ ਫੁੱਲ ਮਿਹਨਤ ਚੱਲਦੀ ਹੋਈ, ਟਾਇਰ ਨਿਕਲਦੇ ਹੈ ਨੀ, ਓਹੋ ਉਹਦੀ ਨਿਕਲ ਗਿਆ ਹੋਵੇ ਤੂੰ ਵਲੌਗ ਸਟਾਰਟ ਕੀਤਾ, ਬਹੁਤ ਮਿਹਨਤ ਲੱਗਦੀ ਹੈ ਯਾਰ। ਲਓ ਵੀਰੇ ਫਿਲਹਾਲ ਫੁੱਲ ਪੈਕਡ ਫੋਰਚੂਨਰ, ਹਰ ਜੋ ਟਾਇਰ ਅੜ ਗਿਆ ਇੱਕ ਮਿੰਟ। ਲਓ ਵੀਰੇ ਫਿਲਹਾਲ ਫੁੱਲ ਪੈਕਡ ਕੰਮ ਹੋ ਚੁੱਕਿਆ, ਟਾਇਰ ਰੱਖਤਾ, ਹੁਣ ਚੱਲਦੇ ਹਾਂ ਅੱਗੇ ਚੰਡੀਗੜ੍ਹ ਨੂੰ। ਲਓ ਵੀਰੇ ਫਿਲਹਾਲ ਅਸੀਂ ਗੱਡੀ ਲੈ ਕੇ ਨਿਕਲ ਚੁੱਕੇ ਹਾਂ, ਝਿੰਜਰ ਕੀ ਲਾਤਾ ਯਾਰ ਇਹ। ਲਓ ਜੀ ਫਿਲਹਾਲ ਅਸੀਂ ਗੱਡੀ ਲੈ ਕੇ ਨਿਕਲ ਗਏ ਹਾਂ, ਪਿੱਛੇ ਟਾਇਰਾਂ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕੀ ਨੇ। ਹੁਣ ਸਿੱਧਾ ਚੱਲਦੇ ਹਾਂ ਮੋਹਾਲੀ, ਫਿਰ ਤੁਹਾਨੂੰ ਦਿੰਦਾ ਅੱਗੇ ਦੀ ਇਨਫੋਰਮੇਸ਼ਨ। ਲਓ ਵੀਰੇ ਫਿਲਹਾਲ ਪਵਾ ਰਹੇ ਹਾਂ ਆਹ ਗੱਡੀ 'ਚ ਤੇਲ, ਅਤੇ ਇਦੋਂ ਬਾਅਦ ਦੇਖਦੇ ਹਾਂ ਕਿੰਨਾ ਕੁ ਟਾਈਮ ਲੱਗਦਾ ਯਾਰ। ਇੱਥੇ ਬਹੁਤ ਟਾਈਮ ਲੱਗ ਗਿਆ, ਇੱਕ ਅੱਜ ਮੌਸਮ ਪਹਿਲਾਂ ਸਵੇਰੇ ਧੁੱਪ ਸੀ, ਹੁਣ ਬਾਰਿਸ਼ ਵਾਲਾ ਮੌਸਮ ਹੋ ਰਿਹਾ ਜਮਾਂ, ਤਾਂ ਕਰਕੇ ਲੇਟ ਬਹੁਤ ਹੋ ਰਿਹਾ। ਟਾਈਮ ਕਿੰਨਾ ਹੋ ਰਿਹਾ ਵੀਰ? ਐਪਲ ਵਾਚ ਲੈਣੀ ਆ ਯਾਰ, ਉਹ ਚੀਜ਼ ਫਿਰ ਮਿਸ ਹੋ ਜਾਂਦੀ ਆ। 12:25 ਹੋ ਗਏ। ਲਓ ਜੀ 12:25 ਹੋ ਚੁੱਕੇ ਨੇ, ਇੱਥੇ 1 ਵਜੇ ਦਾ ਹਾਈਕੋਰਟ ਦਾ ਟਾਈਮ ਸੀ ਵੀਰ ਦਾ, ਮੈਨੂੰ ਲੱਗਦਾ ਇਹ ਵੀ 2 ਵਜੇ ਤੱਕ ਪਹੁੰਚੂਗਾ। ਚਲ ਟਰਾਈ ਕਰਦੇ ਹਾਂ ਖਿੱਚ ਕੇ ਲਾਉਣ ਦੀ। ਬਾਕੀ ਤੇਲ ਤੂਲ ਪਵਾ ਲਿਆ, ਹੁਣ ਆਪਾਂ ਰੈਡੀ ਆ ਜਮਾਂ ਜਾਣ ਨੂੰ। ਟਾਇਰ ਫੁੱਲ ਲੋਡ ਕਰ ਰੱਖੀ ਆ ਬਾਈ ਵਾਲੀ ਫੋਰਚੂਨਰ, ਬਾਈ ਨੇ ਇਹ ਆਹੀ ਕੰਮਾਂ ਨੂੰ ਰੱਖੀ ਹੋਈ ਆ, ਕਦੇ ਕਿੱਥੇ ਲੈ ਗਏ ਕਦੇ ਕਿੱਥੇ ਲੈ ਗਏ। ਆਹ ਦੇਖੋ ਮੂਰਲੀ ਗਰਿੱਲ ਦੇਖਿਓ, ਐਕਸੀਡੈਂਟ ਹੋ ਗਿਆ ਸੀ, ਗਰਿੱਲ ਦੇਖੋ 3000 ਨੇ ਲਾਈ, ਆਹੀ ਕੰਮ ਹੁੰਦੇ ਨੇ ਮਕੈਨਿਕਾਂ ਦੇ, ਤੁਹਾਨੂੰ ਪਤਾ ਹੀ ਆ। ਲਓ ਵੀਰੇ ਫਿਲਹਾਲ ਆਪਾਂ 2000 ਦਾ ਫਿਊਲ ਐਡ ਕਰਾ ਚੁੱਕੇ ਆ, 20000 ਹੋ ਗਏ ਚੰਜਰ ਕਰਗੂ, 20000 ਹੋ ਗਏ ਚੰਜਰਾ ਦੇਖੀ। ਲਓ ਵੀਰੇ ਫਿਲਹਾਲ ਅਸੀਂ ਰਾੜਾ ਸਾਹਿਬ ਆ ਚੁੱਕੇ ਸੀ ਤੇ ਚਿੰਜਰ ਲੈਣ ਲਈ ਰੁਕਿਆ ਕੇਲੇ। ਕੀ ਲੈਣਾ? ਸਮਰਾਲੇ ਸਮਰਾਲੇ ਤੋਂ ਆਪਾਂ ਨਿਕਲਾਂਗੇ ਆ ਖਰੜ ਵਾਲੀ ਸਾਈਡ, ਜਿਹੜਾ ਮੇਨ ਉਹ ਹਾਈਵੇ ਆ 3 ਲੇਨ, ਉਹਦੇ ਤੋਂ ਚੱਲਾਂਗੇ। ਪਹਿਲਾਂ ਮੈਂ ਇੱਧਰ ਦੀ ਜਾਂਦਾ ਸੀ ਫਤਿਹਗੜ੍ਹ ਸਾਹਿਬ ਦੀ, ਉਹ ਬਾਈ ਕਹਿੰਦਾ ਨਹੀਂ ਵੀ ਆ ਸਮਰਾਲੇ ਵਾਲਾ ਰੂਟ ਤੈਨੂੰ ਸਹੀ ਪਊਗਾ ਵੀ, ਰੋਡ ਸਾਫ ਆ ਵਧੀਆ। ਇੱਧਰ ਦੀ ਲੁਧਿਆਣੇ ਕਣੀ ਦੀ ਫਤਿਹਗੜ੍ਹ ਸਾਹਿਬ ਹੋ ਕੇ ਤੁਹਾਨੂੰ ਪਤਾ ਥੋੜ੍ਹਾ ਲੰਬਾ ਪੈ ਜਾਊਗਾ, ਉਹ ਕਹਿੰਦਾ ਇੱਧਰ ਦੀ ਸਿੱਧਾ ਸਿੱਧਾ ਜਾ ਖਰੜ ਪਹੁੰਚ ਜਾਏਗਾ, ਉੱਥੋਂ ਆਪਾਂ ਚੱਲਾਂਗੇ ਆਪਣੇ ਬਾਈ ਕੋਲ ਜਿਹਨੂੰ ਟਾਇਰ ਦੇਣੇ ਆ, ਉਹ ਮੈਨੂੰ ਲੱਗਦਾ ਹੈਗਾ 88 ਸੈਕਟਰ ਦੇ ਕੋਲ, ਉਹ ਆਪਦੀ ਗੱਡੀ ਦਾ ਕੰਮ ਕਰਾ ਰਿਹਾ। ਲਓ ਵੀਰੇ ਫਿਲਹਾਲ ਗੱਡੀ ਹੋ ਚੁੱਕੀ ਆ ਗਰਮ, ਝਿੰਜਰ ਪਾ ਰਿਹਾ ਪਾਣੀ, ਕਿਉਂ ਝਿੰਜਰਾ? ਲਓ ਵੀਰੇ ਫਿਲਹਾਲ 1 ਵਾਰ ਚੱਲ ਚੁੱਕੇ ਹਾਂ, ਹਸੂਈ ਨੋਰਮਲ ਹੋ ਚੁੱਕੀ ਆ ਗਰਮ ਵਾਲੀ, ਹੁਣ ਅੱਗੇ ਦੇਖਦੇ ਹਾਂ ਦੁਬਾਰੇ ਪ੍ਰੋਬਲਮ ਤਾਂ ਨਹੀਂ ਇਹ ਦਿਖਾਉਂਦੀ। ਲਓ ਵੀਰੇ ਉਹ ਉੱਥੇ ਕੋਈ ਇਸ਼ੂ ਆ ਗਿਆ, ਉਹ ਮੈਨੂੰ ਲੱਗਦਾ ਦੇ ਹੁਣ ਸਹੀ ਚੱਲ ਰਹੀ ਆ ਜਮਾਂ।
ਹੁਣ ਗਰਮ ਵੀ ਨਹੀਂ ਹੋ ਰਹੀ ਹੁਣ ਜਮਾ ਪ੍ਰੋਪਰ ਚੱਲ ਰਹੀ ਆ ਉਹ ਮਾੜਾ ਮੋਟਾ ਉੱਤੇ ਕੋਈ ਇਸ਼ੂ ਆ ਗਿਆ ਹੋਊ ਉਦੋਂ ਪਰ ਪਾਣੀ ਪਾ ਲਿਆ ਫਿਰ ਸੈੱਟ ਹੋ ਗਈ ਮੈਨੂੰ ਲੱਗਦਾ ਪਾਣੀ ਪੂਣੀ ਹੋਣਾ ਨਹੀਂ ਅਸੀਂ ਵੀ ਚੈੱਕ ਕਰਕੇ ਨਹੀਂ ਤੁਰੇ ਹੈਗੇ ਇੱਦਾਂ ਹੀ ਚੱਲ ਪਏ ਖੜੀ ਸੀ ਕਈ ਦਿਨਾਂ ਦੀ ਸੈਲਫ ਮਾਰੀ ਤੇ ਚੱਲ ਪਏ ਠੀਕ ਹੈ ਯਾਰ ਨੀਚੋਂ ਹੈ ਪਾਣੀ ਵਾਲੀ ਟੈਂਕੀ ਪਾਣੀ ਵਾਲੀ ਟੈਂਕੀ ਲੀਕ ਆ ਤਾਂ ਸਾਰਾ ਪਾਣੀ ਅੱਡੀ ਤੱਕ ਹਾਂ ਮੈਨੂੰ ਰੇਡੀਏਟਰ 'ਚ ਕੋਈ ਲੀਕੇਜ ਲੱਗ ਰਹੀ ਆ ਮਾੜੀ ਮੋਟੀ ਚਲੋ ਕੋਈ ਨਹੀਂ ਠੀਕ ਹੈ ਫਿਲਹਾਲ ਸਹੀ ਚੱਲ ਰਹੀ ਆ ਟੋਇਟਾ ਦਾ ਇੰਜਨ ਆ ਆਬਵੀਅਸਲੀ ਵਧੀਆ ਚੱਲੂਗੀ बारो हालत दिखा इधर जमी साफ होया पे मौसम धुप तो निकल रही है हल्की हल्की असि तो सोचा सी वीरे हाईवे हाईवे जावांगे पर यह हाईवे ते अद तो वध कंस्ट्रक्शन चल रही है हालात देख लो रोड दे गेड़े होए पे ने जमा माड़ा रोड आ उत्तो डबल साइड चल रहा है ट्रैफिक बहुत ज्यादा हुण देखदे आ किन्ना क टाइम लगदा जांदिआं नूं हले फिलहाल लो वीरे आ फेर गर्म हुणी स्टार्ट हो चुकी है हुण हौली हौली जा रहे सी ओह बेचारे टायरां वाले बाई दा ही फोन आई जांदा सी हुण झिंजर ने एक स्कीम दसी उस हिसाब नाल चलदे आ झिंजर ने कूलेंट वाली बॉटल दा ढक्कन ला के रख लिया कहिंदा हुण उहदे नाल प्रैशर नहीं बणूगा गड्डी गर्म नहीं होऊगी ज्यादा उंदा वैसे सिरे ही लगी खड़ी है इहनूं खड़ा करके किते ठंडी करदे आ फिर अगे दुबारे मूव करदे आ लो वीरे फाइनली खरड़ दे जाम च पहुंच चुके हैं झिंजर नूं आपां भेजता हाई कोर्ट हुण आपां चलदे आं टायर देण लो वीरे फिलहाल आपां आ गए टायर देण बई इत्थे आपदी गड्डी दा काम कराउंदा सी सिर्फ स्पैशली पजैरोआं दा काम ही हुंदा गा आ देखो सारियां पजैरोआं खड़ियां ने आ वी पजैरो आ खड़ी ने बई हुणी लो वीरे फिलहाल बई टायर चैक कर रहे सी बाकी यूट्यूब ते तुसीं जानदे होवोंगे हरियाणे तों ने वीरे ਤੇ ਇਹਨਾਂ ਦੀ ਵੀ ਕਾਫੀ ਵੀਡੀਓ ਵਾਇਰਲ ਜਾਂਦੀਆਂ ਨੇ YouTube ਤੇ ਵੀ ਕਾਫੀ ਹੈਗੇ ਨੇ ਤੇ ਇਹ ਆਪਾਂ ਤੋਂ ਟਾਇਰ ਲੈਣ ਆਏ ਨੇ ਹੁਣ ਦੇਖਦੇ ਆ ਅੱਗੇ ਕੀ ਪ੍ਰਾਈਸਿੰਗ ਦਾ ਜੇ ਕੋਈ ਸੈਟਲਮੈਂਟ ਬੈਠੀ ਤਾਂ ਦੇ ਦਾਂਗੇ ਵੈਸੇ ਤਾਂ ਇਹ ਇੰਨੀ ਦੂਰੋਂ ਲੈ ਆਏ ਤਾਂ ਬਾਈਆਂ ਨੂੰ ਦੇਣ ਲਈ ਵੀ ਲੈ ਕੇ ਆਏ ਆਬਵੀਅਸਲੀ ਗੱਲ ਮੇਰੀ ਪਹਿਲਾਂ ਤੋਂ ਪੱਕੀ ਹੋਈ ਹੋਈ ਸੀ ਬਾਈ ਨਾਲ ਬਾਕੀ ਟਾਇਰ ਦੀ ਕੰਡੀਸ਼ਨ ਦੇਖ ਕੇ ਜਿਹੜਾ 1-2 ਹਜ਼ਾਰ ਕਹਿੰਦੇ ਆ ਉਹ ਘੱਟ ਕਰ ਦਾਂਗੇ ਜ਼ਿਆਦਾ ਤੋਂ ਜ਼ਿਆਦਾ ਹੋਰ ਤਾਂ ਕੀ ਆ ਲਓ ਵੀਰੇ ਫਿਲਹਾਲ ਚੱਲੇ ਆਪਾਂ 48 ਤੇ ਉੱਥੋਂ ਜਾ ਕੇ ਟਾਇਰ ਬਾਈਆਂ ਨਾਲ ਚੇਂਜ ਕਰਾਉਣੇ ਆ ਹੁਣ ਉਦੋਂ ਬਾਅਦ ਫਿਰ ਆਪਾਂ ਚੱਲਦੇ ਆ ਘਰੇ ਇਹਦਾ ਤਾਂ ਹੀਲਾ ਕਰਤਾ ਐਮ ਫਿਲ ਲਾਤੀ ਇੱਕ ਵਾਰ ਬਾਕੀ ਅੱਗੇ ਦਾ ਦੇਖੋ ਕੀ ਬਣਦਾ ਜੇ ਪਾਈਪ ਦੁਬਾਰਾ ਨਿਕਲ ਗਿਆ ਤਾਂ ਫੇਰ ਗਰਮ ਹੋਣ ਲੱਗ ਜੂ ਫੇਰ ਹੌਲੀ ਹੌਲੀ ਵਗ ਜਾਾਂਗੇ ਹੋਰ ਤਾਂ ਕੋਈ ਇੰਤਜ਼ਾਮ ਹੈ ਨਹੀਂ ਫਿਲਹਾਲ ਲਈ ਸੂਈ ਜਮਾ ਸਹੀ ਆ ਚੈੱਕ ਕਰ ਲਓ ਐ ਤਾਂ 48 ਦੀ ਚੜਾਈ ਆ ਦੇਖ ਲਓ ਮਸਟੈਂਗ ਵੀ ਆਈ ਹੋਈ ਆ ਰਿਪੇਅਰ ਵਾਸਤੇ ਤੱਕ ਪੂਰੀ ਆ ਵਿੱਚ ਦੀ ਸਫਾਰੀ ਤੱਕ ਪਾ ਗਈ ਲਓ ਜੀ ਫਿਲਹਾਲ ਗੱਡੀ ਕਰਤੀ ਆ ਬੇਲੀ ਬਾਈ ਹੋਰਾਂ ਨੂੰ ਦੇਤੇ ਆਪਾਂ ਟਾਇਰ ਹੁਣ ਆਪਾਂ ਚੱਲਦੇ ਆ ਬਸ ਗੱਡੀ 'ਚ ਬਹਿ ਕੇ ਇਤੋਂ ਨਿਕਲਦੇ ਆ ਝਿੰਜਰ ਦੀ ਵੇਟ ਹੋ ਰਹੀ ਆ ਝਿੰਜਰ ਹਾਈ ਕੋਰਟ ਗਿਆ ਹੋਇਆ ਸੀ ਆਉਂਦਾਗਾ ਲਓ ਜੀ ਫਿਲਹਾਲ ਝਿੰਜਰ ਆ ਚੁੱਕਿਆ ਕਿਉਂ ਝਿੰਜਰਾ ਕਿਵੇਂ ਰਿਹਾ ਐਕਸਪੀਰੀਅੰਸ ਤੇਰਾ ਵਧੀਆ ਰਿਹਾ ਵੀਰ ਕਿੱਦੇ ਆਉਣਾ ਦੁਬਾਰੇ ਸੋਮਵਾਰ ਨੂੰ ਕੱਲ ਸੰਡੇ ਆ ਸੋਮਵਾਰ ਨੂੰ ਬਾਈ ਨੇ ਫੇਰ ਆਉਣਾ ਅੱਜ ਸੈਟਰਡੇ ਆ ਪਰਸੋਂ ਆਉਣਾ ਯਾਰ ਪਰਸੋਂ ਨਹੀਂ ਆਉਣਾ ਚਲੋ ਕੋਈ ਨਹੀਂ ਉਹਦੇ ਤਾਂ ਵੀਰੇ ਮੈਂ ਬਿਜ਼ੀ ਆ ਮੈਂ ਨਹੀਂ ਆਉਂਦਾ ਹੈਗਾ ਯਾਰ ਬਾਲੀ ਪਕਾਈ ਕਰਾਉਂਦਾ ਇਹ ਤਾਂ ਬੰਦਾ ਇੰਨਾ ਸ਼ੁਕਰ ਅੱਜ ਤਾਂ ਚਲ ਮੈਂ ਆਪਦੇ ਕੰਮ 'ਚ ਬਿਜ਼ੀ ਸੀ ਤੇ ਅੱਗੇ ਤੋਂ ਆਪਾਂ ਝਿੰਜਰ ਨਾਲ ਜਮਾ ਨਹੀਂ ਆਉਣਾ ਹਾਈ ਕੋਰਟ 'ਚ ਬਹੁਤ ਪਕਾਈ ਕਰਾਉਂਦਾ ਗਿਆ ਇਹ ਅੱਗੇ ਹੁਣ ਦੇਖਦੇ ਆ ਕੁਝ ਖਾਣੇ ਪੀਣੇ ਯਾਰ ਭੁੱਖ ਬਹੁਤ ਲੱਗੀ ਹੈ ਕੁਝ ਪਹਿਲਾਂ ਹਲਕਾ ਖਾ ਲਈਏ ਰੋਟੀ ਤਾਂ ਬਾਅਦ ਚੋਂ ਖਾਵਾਂਗੇ ਜਦੋਂ ਬਲੈਰੋ ਪਿਕ ਕਰ ਲਈ ਲਓ ਜੀ ਵੀਰੇ ਫਿਲਹਾਲ ਮੋਹਾਲੀ ਤੋਂ ਨਿਕਲ ਚੁੱਕੇ ਆ ਵੈਦਰ ਫੁੱਲ ਘੈਂਟ ਹੋ ਰਿਹਾ ਸਨਸੈਟ ਦਾ ਸਵਾਦ ਆ ਰਿਹਾ ਡਰਾਈਵਿੰਗ ਕਰਦੇ ਹੋਏ ਬਾਕੀ ਅੱਗੇ ਦਾ ਤੁਹਾਨੂੰ ਦੱਸਦੇ ਆ ਮੇਰੇ ਹਿਸਾਬ ਨਾਲ ਇਹ ਹਲੇ ਵੀ ਥੋੜੀ ਥੋੜੀ ਗਰਮ ਹੋ ਰਹੀ ਆ ਸੋ ਇਹਨੂੰ ਹੌਲੀ ਹੌਲੀ ਹੀ ਲੈ ਕੇ ਜਾਣਾਗਾ ਜ਼ਿਆਦਾ ਤੇ ਨਹੀਂ ਲੈ ਕੇ ਜਾਂਦੇ ਹੈਗੇ ਤੇ ਅੱਗੇ ਸਾਡੀ ਸਲਾਹ ਬਣ ਰਹੀ ਆ ਹਲੇ ਕੁਝ ਖਾਣ ਪੀਣ ਦੀ ਦੇਖਦੇ ਆ ਅੱਗੇ ਕਿ ਫਤਿਹਗੜ੍ਹ ਸਾਹਿਬ ਵਾਲੇ ਰੋਡ ਤੇ ਜਾ ਰਹੇ ਆ ਅਸੀਂ ਅੱਗੇ ਇਹਦੇ ਤੇ ਤਾਂ ਭੂਰੇ ਦਾ ਢਾਬਾ ਹੀ ਆਉਂਦਾ ਸੋ ਉਹਦੇ ਤੇ ਦੇਖਦੇ ਆ ਬ੍ਰੇਕ ਮਾਰਾਂਗੇ ਝਿੰਜਰ ਨੂੰ ਵੀ ਬਹੁਤ ਭੁੱਖ ਲੱਗੀ ਆ ਕਿਉਂ ਝਿੰਜਰਾ ਬਹੁਤ ਲੱਗੀ ਆ ਯਾਰ ਹੋਰ ਸਵੇਰ ਦਾ ਯਾਰ ਕੁਝ ਚੱਜ ਨਾਲ ਨਹੀਂ ਖਾਦਾ ਹਲਕਾ ਫੁਲਕਾ ਜਿਹਾ ਤਾਂ ਬਹੁਤ ਖਾਈ ਗਏ ਪਰ ਕੁਝ ਚੱਜ ਨਾਲ ਨਹੀਂ ਖਾਦਾ ਸੋ ਹੁਣ ਦੇਖਦੇ ਆ ਵਧੀਆ ਡਿਨਰ ਕਰਕੇ ਫਿਰ ਚੱਲਦੇ ਆ ਘਰ ਨੂੰ ਵੈਸੇ ਤਾਂ ਡਿਨਰ ਦਾ ਕੋਈ ਖਾਸ ਟਾਈਮ ਨਹੀਂ ਹੋਇਆ ਪਰ ਜਦੋਂ ਭੁੱਖ ਲੱਗੀ ਹੋਵੇ ਤਾਂ ਟਾਈਮ ਨਾਲ ਕਰ ਲੈਣਾ ਚਾਹੀਦਾ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ ਲਓ ਜੀ ਆਪਣੀ ਸੂਈ ਹੀਟ ਵੱਲ ਜਾਂਦੀ ਹੋਈ ਹੁਣ ਦੇਖਦੇ ਆ ਕਿਤੇ ਰੋਕ ਕੇ ਫਿਰ ਠੰਡੀ ਕਰਨੀ ਪਊ ਲਓ ਵੀਰ ਫਿਲਹਾਲ ਮੁੰਡਿਆਂ ਨੇ ਬ੍ਰੇਕਾਂ ਮਾਰੀਆਂ ਨੇ ਭੂਰੇ ਦੇ ਢਾਬੇ ਤੇ ਹੁਣ ਕੁਝ ਖਾਣੇ ਪੀਣੇ ਆ ਫੇਰ ਚੱਲਦੇ ਆ ਅੱਗੇ ਨੂੰ ਲਓ ਜੀ ਫਿਲਹਾਲ ਸਾਡੀ ਰੋਟੀ ਆ ਚੁੱਕੀ ਆ ਹੁਣ ਖਾਣੇ ਪੀਣੇ ਆ ਫਿਰ ਚੱਲਦੇ ਆ ਇੱਥੋਂ ਲਓ ਵੀਰੇ ਦਿਨੇ ਅੰਦਰ ਗਏ ਸੀ ਹਨੇਰਾ ਹੋ ਚੁੱਕਿਆ ਗਾ ਹੁਣ ਇੱਥੋਂ ਨਿਕਲਦੇ ਆ ਦੇਖਦੇ ਆ ਗੱਡੀ ਨੇ ਜ਼ਿਆਦਾ ਪ੍ਰੋਬਲਮ ਦਿੱਤੀ ਤਾਂ ਕੋਈ ਸੋਲੂਸ਼ਨ ਕੱਢਾਂਗੇ ਫਿਲਹਾਲ ਅਸੀਂ ਇੱਥੋਂ ਚੱਲਦੇ ਆ ਹੁਣ ਤਾਂ ਠੰਡੀ ਹੋ ਗਈ ਹੋਈ ਇੱਕ ਵਾਰ ਤਾਂ ਹੁਣ ਇੱਥੋਂ ਹੌਲੀ ਹੌਲੀ ਅੱਗੇ ਮੂਵ ਕਰਦੇ ਆ ਕਿਉਂ ਜੰਜਰਾ ਲਓ ਵੀਰੇ ਗੱਡੀ ਫੇਰ ਗਰਮ ਹੋ ਗਈ ਸੀ ਹੁਣ ਪਾਣੀ ਪਾ ਰਹੇ ਆ ਇਹਦੇ 'ਚ ਦੇਖਦੇ ਆ ਜੇ ਠੰਡੀ ਹੋਊਗੀ ਨਹੀਂ ਫਿਰ ਕੋਈ ਹੋਰ ਹੀਲਾ ਦੇਖਾਂਗੇ ਚਲੋ ਤੁਸੀਂ ਕਿਵੇਂ ਵਾਲੇ ਮਾਰ ਰਿਹਾ ਪਾਣੀ ਉਹ ਦੇਖੀ ਹੁਣ ਨਹੀਂ ਆ ਰਿਹਾ ਉਹ ਦੇਖ ਕਿਉਂ ਜੰਜਰਾ ਮਾਰਦਾ ਵਾਲੇ
पूरा उभर रहा पानी। लो जी फिलहाल असि कर लिया फतेहगढ़ साहब क्रॉस, हूँ असि लुधियाना हाईवे ते इथों मुड़ांगे पहल नूं, उस तों बाद चलदे आ लहरे, उत्थों करदे आ बलैरो पिक, फिर अगे तो देखदे आ की प्लैन बनता। लो बई असि आ जगाड़ जिहा लवाया तां हैगा सी यार, उत्थों एमसी लूमसी लवा के सैट नहीं आया, पता नहीं की करी जांदा, इहदा नहीं हिसाब आ रहा। जगाड़ शुरू हो गया, नवां जगाड़ शुरू हो गया, पाई पानी यार। बलैरो रेडिएटर लीक हो गया, ओही गल इन्होंने लॉन्ग रूट ते कड़ी है नहीं, लुधियाने लोकल लुकल जांदे रहे, अज लॉन्ग रूट ते गई, ओ विचों एक्सीडेंट हो गया सी ना इहदा भी, इह भी फुट गई सी, मूरो तैयार कीती आ सारी, ते ओ रेडिएटर बस किते अज लीक हो गया लंबे रूट करके। नहीं पता लग रहा, हल्की हल्की बूंदा पै रही ने बिलकुल शीशे ते। लो वीरे फिलहाल असि आ गए सी घरे, झिंजर भी अज मेरे को ही रह रहा, गाने सुनी गए अक गया, मैं भी अक गया, हले भी बंदा गाने सुन रहा है। झिंजरा प्लीज बी सौ जी, आप सौ जाने, गुड नाइट, गुड नाइट, आप सौ ना जाइए ਘੱਟ ਵੱਧ ਤਾਂ ਨਹੀਂ।